हेलो। हाँ जी, सत श्री अकाल जी। होर जी, किवें हो जी? सारे वधिया ही, ठीक ठाक ही। तो हुण सब तो पहला ही आपां हर वार की तरह ही पिछले 24 घंटे दे विच केस देखिए। जिहड़े इटली दे विच न्यू केस आए हैं, तो जिहड़े इटली दे विच न्यू केस आए हैं जी, वह 18,727 न्यू केस आए हैं। तो जिहड़ी डैथ हुई है जी, वह 761 जणिआं दी डैथ हुई है, न्यू डैथ। तो जिहड़ी टोटल डैथ है जी, वह हो चुकी है इटली दे विच हुण गिणती उन्हां दी वध के 63,387। तो जिहड़े टोटल केस आ जी, वह 18,05,873 हो चुके हैं। तो हुण जिहड़ी इटली आई, वह पहला 6वें नंबर पर सीगी ऑल वर्ल्ड दे विच करोना वायरस की केसां दी गिणती दे विच। तां हुण यही 7वें नंबर पर आ चुकी है। जिहड़ा यूके आई, वह 6वें नंबर पर आ चुके आ हुण। तो यूके की गल करिए, यूके दे विच जिहड़े न्यू केस आए हैं पिछले 24 घंटे दे विच 21,672 नवें केस आए हैं। तो उरे जिहड़ी न्यू डैथ हुई है जी, वह 424 बंदे की न्यू डैथ हुई है। तो उरे जिहड़े टोटल केस आई तां जी, वह 18,09,455 हो चुके हैं। तो इटली दे नालों वधण करके जिहड़ी हुण इहदी पोजीशन आ वी, वह 6वें नंबर पर आ चुकी है। पहला इह इटली दे थल्ले सीगा जी यूके, तां हुण इटली तो उपर चले गया। तो हुण इहदे विच ही जिहड़े हुण आपां गल करिए इटली दे विच, तां इटली दे विच जिहड़े इस टाइम एक्टिव केस आ तां उह 690,323 केस एक्टिव केस आ। ते जिहड़े ठीक हो चुके आ जी 10,52,163 बंदा ठीक हो चुका, जिहड़ा इह बीमारी दे नाल लड़ के बंदा ठीक होया। तो ये नाल ही हुण आपां देखिए भी जिहड़े सीरीयस कंडीशन दे विच आ बंदे, तां जी उह हैगियां 3,265 बंदा सीरीयस कंडीशन दे विच आ। तो हुण चलदे जी आपां अपनी अगली अपडेट वल। जिवें जी आपां ने थोनू पहलां दसदे रहे हां भी जिहड़े जी हुण जिवें अपना लंबारदी आ, तां इहदा भी हुण जोन जिहड़ा चेंज हो जाणा। जिवें हुण इह अरांचो च आ, तां हुण ऐतवार तों तकरीबन हजे साइन होण तों ही रहिंदे आ, तकरीबन उह भी डन्ने आ, बस इक खबर आउण तों ही रहिंदी आ। ते बाकी सारा ही हुण जिवें कल तों, तां जिहड़ा जी हुण लंबारदी आ, तां जी उहने पीले जोन दे विच चले जाणा। तो पीले जोन दे विच भी थोनू क्या फॉलो करना पैना है, तो ई जिहड़ा हुण रात दे टाइम दा जिहड़ा लॉकडाउन आ भी, जिहड़ा 10 बजे तो लेके 5 बजे दे विच विच हैगा ही लॉकडाउन रात नूं, तां उह रहिणा इहदे अपने जी आपां जी हुण पीले जोन दे विच जांदे आ। तो जिवें हुण बार ते रेस्टोरेंट इहनां नूं हुण ओपन कर दित्ता जाऊगा। तो हुण तुसीं जिवें अपने एक कमूने तो दूजे कमूने विच भी जा सकते हैं, तो थोनू कोई भी आउट ऑफ सर्टिफिकेशन उहनां दी लोड़ नहीं हैगी जे तुसीं पीले जोन दे विच ही रहिंदे आ। तो बाकी हाँ, जिवें रात दे टाइम तुसीं जाणा ही जिवें 10 बजे तो लेके 5 बजे दे विच विच जे तुसीं जाणा है, तां अमरजेंसी जा सकते हैं, कितें भी आए नहीं हैगा भी तुसीं जा नहीं सकते। पर जिहड़ा थोनू आउट ऑफ सर्टिफिकेशन उहने भरना पैणा, तो जिहड़े काम वाले वीर आ जां कोई थोनू अमरजेंसी आउंदी आ, तां तुसीं आउट ऑफ सर्टिफिकेशन उहने भर के कितें भी जा सकते हैं। बाकी जिहड़ियां पाबंदियां हैगियां भी जिहड़ियां ही पीले जोन दे विच हैगियां, तां ही उह सारियां ही हुण जिवें अपने पर लंबारदी आ जां जिहड़े, तां ही उहनां पर सारियां पर हुण उह उहनां नूं फॉलो करनियां पैणियां भी जिहड़ियां हुण पीले जोन च। आपां ने थोनूं दस्सिया ही पिछलियां वीडियो दे विच भी जिहड़ियां हुण तुहानूं पाबंदियां है उह सारियां हुण पीले जोन वालियां फॉलो करनियां पैणियां। जिहड़ियां अरांचो वालियां जी उह हुण खत्म हो चुकियां भी। इहदे च जिहड़े पीले जोन च हुण आपां ने जाणा भी, इहदे च थोड़ी जिही जिवें सख्ताई घाटा भी हुण जिहड़े कानून आई उह आपां ने थोड़े जिहे घट फॉलो करने पैणे आ। जिवें हुण ज़्यादातर जिहड़ा ही मेन प्रॉब्लम सीगी भी दिन दे टाइम भी जिहड़ा थोनू आउट ऑफ सर्टिफिकेशन उहनां दी लोड़ थी, तां हुण जिहड़ी लोड़ आई उह थोनू पैणी नहीं हैगी जे तुसीं यैलो जोन दे विच रहिंदे आ भी, एक कमूने तो तुसीं दूजे कमूने दे विच जा सकदे आ, हुण थोनू कोई भी प्रॉब्लम नहीं हैगी। इहदे नाल ही इक गल होर, जिवें हुण गाहां थोड़े जिहे दिन इदां दे आ रहे आ भी जिहदे नाल आपणा मेल वरताव भी उह वधण आई हुण बाहर अंदर, तां जिवें हुण तुसीं घर दे विच जे कोई प्रोग्राम करना तां उह कर नहीं सकदे। तां जे थोनू कोई ज़्यादा ही अमरजेंसी आउंदी तां तुसीं परमिशन ले सकदे जी अपने कमूने दे विच जा के उहनां नूं गलबात करके भी, जे कोई ज़्यादा ही अमरजेंसी आ तां थोनूं जिहड़ी परमिशन आई कुछ बंदियां दी मिल जाणी। जे थोड़ा जिवें कुसे होर जगह भी घर दे विच नहीं, जे तुसीं बाहर कितें पार्टी वगैरह जां तुसीं कुछ बंदे इकट्ठे होना चाहुंदे आ, जिवें कोई देखिए जी आपां मैरिज आ तां उद्दां दे संबंध दे विच, तां थोनूं जिहड़ी परमिशन लेनी पैणी आ। ते उहदे विच कुछ लिमिटेड बंदे ही जा सकणगे कि जिन्ने बंदियां दी परमिशन होगी तां उन्ने बंदे ही भी जिवें जा सकदे आ। तां थोनूं पहलां परमिशन लेनी पैणी आ जी अपने, जे तुसीं कमूने च अपने
ਕਮੂਨੇ ਵਾਲਿਆਂ ਤੋਂ ਪਹਿਲਾਂ ਪਰਮਿਸ਼ਨ ਲੈਣੀ ਪੈਣੀ ਹੈ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਪਾਰਟੀ ਵਗੈਰਾ ਕਰਨੀ ਆ ਤਾਂ ਉਹ ਪਰਮਿਸ਼ਨ ਲਏ ਤੋਂ ਬਾਅਦ ਹੀ ਤੁਸੀਂ ਜਿਹੜੇ ਉਹ ਇਕੱਠ ਕਰ ਸਕਦੇ ਆ। ਅਤੇ ਹੁਣ ਚੱਲਦੇ ਨੈਕਸਟ ਖਬਰ ਵੱਲ। ਜਿਹੜੀ ਨੈਕਸਟ ਖਬਰ ਆਈ ਉਹ ਵੀ ਲੰਬਾਰਦੀ ਆ, ਬਰੇਸ਼ੀਆ ਤੋਂ ਹੀ ਆ। ਅਤੇ ਇੱਕ ਗਾਇਆਂ ਦੇ ਫਾਰਮ ਦੇ ਵਿੱਚ ਵੀ ਕਿਸੇ ਦਵਾਈ ਦੀ ਰਿਐਕਸ਼ਨ ਦੇ ਕਰਕੇ ਜਾਂ ਕਿਸੇ ਬੈਕਟੀਰੀਆ ਦੀ ਵਜ੍ਹਾ ਕਰਕੇ ਵੀ ਜਿਹੜੀਆਂ ਉੱਥੇ ਉਹਨਾਂ ਦੇ ਫਾਰਮ ਦੇ ਵਿੱਚ ਹੀ 38 ਗਾਇਆਂ ਦੀ ਮੌਤ ਹੋਈ ਆ। ਵੀ ਇਹਦੇ ਵਿੱਚ ਹਜੇ ਕੁਛ ਸਮਝ ਨਹੀਂ ਆਇਆ ਜੀ, ਟ੍ਰੀਟਮੈਂਟ ਹੁਣ ਡਾਕਟਰਾਂ ਵੱਲੋਂ ਚੱਲ ਰਿਹਾ ਵੀ ਕਿਹੜੀ ਵਜ੍ਹਾ 'ਤੇ ਵੀ ਮੌਤ ਹੋਈ ਆ ਗਾਇਆਂ ਦੀ। ਅਤੇ ਇਹਨਾਂ ਦੀਆਂ ਸਿਰਫ ਹੀ 3 ਗਾਇਆਂ ਹੀ ਰਹਿ ਚੁੱਕੀਆਂ ਸੀਗੀਆਂ ਹੁਣ, ਵੀ ਜਿਹੜੀਆਂ ਹੁਣ ਬਚੀਆਂ ਇਹਨਾਂ ਦੀਆਂ 38 ਗਾਇਆਂ ਦੀਆਂ ਦੀ ਡੈਥ ਹੋ ਚੁੱਕੀ ਆ ਅਤੇ 3 ਗਾਇਆਂ ਰਹਿ ਚੁੱਕੀਆਂ ਤੀਆਂ। ਜੇ ਹੁਣ ਇਹਨਾਂ ਦੀ ਹੈਲਪ ਕਰਨ ਦੇ ਲਈ ਅਤੇ ਲੰਬਰਦੀਆ ਦੇ ਜਿਹੜੇ ਲਾਗ ਪਾਸ ਦੇ ਹੋਰ ਗਾਇਆਂ ਦੇ ਫਾਰਮ 'ਤੇ ਤਾਂ ਉਹਨਾਂ ਵੱਲੋਂ ਜਿਹੜੀ ਹੈਲਪ ਕੀਤੀ ਗਈ ਇਹਨਾਂ ਦੀ, ਤਾਂ ਕਿਸੇ ਨੇ 2 ਗਾਇਆਂ ਨੂੰ ਡੋਨੇਟ ਕੀਤਾ, ਕਿਸੇ ਨੇ 1 ਨੂੰ। ਤਾਂ ਹੁਣ ਇਹਨਾਂ ਦੀਆਂ ਜਿਹੜੀਆਂ ਫਾਰਮ ਦੇ ਵਿੱਚ ਗਾਇਆਂ ਜੀ, ਉਹ ਤਕਰੀਬਨ ਦੱਸਿਆ ਜਾ ਰਿਹਾ ਕਿ ਮੁੜ ਕੇ ਫਿਰ 50 ਗਾਇਆਂ ਹੋ ਚੁੱਕੀਆਂ। ਅਤੇ ਹੁਣ ਆਪਾਂ ਗੱਲ ਕਰਦੇ ਜੀ ਬੋਨਸ ਕੈਸ਼ਬੈਕ, ਜਿਹੜਾ ਬੋਨਸ ਆ ਉਹਦੀ। ਅਤੇ ਇਹ ਜਿਹੜਾ ਬੋਨਸ ਆ ਜੀ, ਇਹ ਵੀ 8 ਦਸੰਬਰ ਤੋਂ ਸ਼ੁਰੂ ਹੈ। ਅਤੇ ਬਹੁਤ ਸਾਰੇ ਵੀਰਾਂ ਦੇ ਇਹਦੇ 'ਤੇ ਜਿਹੜੇ ਕਮੈਂਟਾਂ ਜੀ ਉਹ ਆ ਰਹੇ ਆ, ਪੁੱਛ ਰਹੇ ਆ। ਅਤੇ ਕੁਛ ਗੱਲਾਂ ਤੁਹਾਡੇ ਨਾਲ ਹੁਣ ਕਲੀਅਰ ਕਰਦੇ ਹਾਂ। ਕੁਛ ਰਹਿ ਵੀ ਗਈਆਂ ਸੀਗੀਆਂ ਜੀ, ਮਿਸਟੇਕ ਹੋ ਗਈ ਸੀਗੀ, ਮਿਸ ਹੋ ਗਈਆਂ ਸੀਗੀਆਂ ਜੀ। ਮਿਸਟੇਕ ਤਾਂ ਹੋਈ ਨਹੀਂ ਤੀ, ਵੀ ਉਹ ਤੁਹਾਨੂੰ ਦੱਸਣ ਲਈ ਮਿਸ ਹੋ ਗਈਆਂ ਤੀਆਂ। ਅਤੇ ਇਹ ਜਿਵੇਂ ਇਹਦੇ ਵਿੱਚ ਤੁਹਾਨੂੰ 10% ਵਾਪਸ ਮਿਲਣਾ। ਅਤੇ ਇਹ 8 ਦਸੰਬਰ ਤੋਂ ਸ਼ੁਰੂ ਹੋ ਚੁੱਕੇ ਆ ਜੀ ਬੋਨਸ। ਇਹ ਆਪਾਂ ਜੀ ਤੁਹਾਨੂੰ ਪਹਿਲਾਂ ਪਿਛਲੀ ਵੀਡੀਓ ਵਿੱਚ ਵੀ ਦੱਸ ਚੁੱਕੇ ਹਾਂ। ਅਤੇ ਇਹਦੇ ਵਿੱਚ ਜਿਹੜੇ ਤੁਹਾਨੂੰ 10% ਮਿਲਣੇ ਆ, ਮੰਨੋ ਤੁਸੀਂ 1500 ਯੂਰੋ ਦਾ ਖਰਚਾ ਕੀਤਾ, ਤਾਂ ਜਿਹੜੇ ਇਹਦੇ ਵਿੱਚੋਂ ਤੁਹਾਨੂੰ 10% ਵਾਪਸ ਆਉਣੇ ਆ, ਤਾਂ ਜੀ ਇਹਦੇ ਵਿੱਚੋਂ ਤੁਹਾਨੂੰ 150 ਯੂਰੋ ਵਾਪਸ ਆ ਜਾਣਾ 1500 ਦੇ ਵਿੱਚੋਂ। ਅਤੇ ਜੇ ਤੁਸੀਂ 1000 ਦਾ ਖਰਚਾ ਕੀਤਾ ਤਾਂ 1000 ਦੇ ਵਿੱਚੋਂ ਜੀ ਤੁਹਾਨੂੰ 100 ਵਾਪਸ ਆਉਣਾ। ਜੇ 500 ਤਾਂ 500 ਦੇ ਵਿੱਚੋਂ 50, ਅਤੇ 50 ਕੀਤੇ ਆ ਤਾਂ ਉਹਦੇ 'ਚੋਂ 5 ਯੂਰੋ ਵਾਪਸ ਆਉਣੇ ਆ, ਵੀ ਤੁਹਾਨੂੰ 10% ਜਿਹੜੇ ਵਾਪਸ ਆ ਜਾਣੇ। ਹੁਣ ਇਹ ਬੋਨਸ ਨੂੰ ਤੁਸੀਂ ਅਪਲਾਈ ਕਿਵੇਂ ਕਰਨਾ? ਤਾਂ ਜੀ ਤੁਸੀਂ ਇਹਨੂੰ ਅਪਲਾਈ ਕਰਨ ਲਈ ਤਾਂ ਈਓ ਐਪ ਡਾਊਨਲੋਡ ਕਰਨੀ ਆ। ਅਤੇ ਮੈਂ ਤੁਹਾਨੂੰ ਸਕਰੀਨ ਦੇ ਵਿੱਚ ਵੀ ਆ ਦਿਖਾ ਰਿਹਾ ਜੀ ਕਿਹੜੀ ਐਪ ਆ। ਤੁਸੀਂ ਇਹ ਐਪ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰਨੀ ਆ, ਅਤੇ ਤੁਹਾਨੂੰ ਆਪਣੇ ਜਿਹੜੇ ਤੁਸੀਂ ਕਾਰਡ ਦੇ ਨਾਲ ਹੀ ਤੁਸੀਂ ਪੇਮੈਂਟ ਕਰਨੀ ਆ। ਤਾਂ ਜਦ ਤੁਸੀਂ ਆਪਣੇ ਜਿਵੇਂ ਉਹ ਗਾਹਾਂ ਉੱਤੇ ਬਾਇਓਡਾਟਾ ਮੰਗਣਗੇ, ਤਾਂ ਬੈਂਕ ਦਾ ਤੁਹਾਡੇ ਦਾ ਵਾਹਨ ਨੰਬਰ ਵੀ ਮੰਗਣਗੇ, ਤਾਂ ਤੁਸੀਂ ਉਹ ਸਾਰੀ ਰਿਕੁਆਇਰਮੈਂਟ ਫਿੱਲ ਕਰਕੇ ਤਾਂ ਉਹ ਐਪ 'ਚ ਸਾਰੀ ਡਿਟੇਲ ਭਰਨੀ ਆ। ਜਿਹੜੀ ਇਹ ਐਪ ਆ, ਤਾਂ ਇਹ ਐਪ ਹੀ ਥੋੜ੍ਹੀ ਸਪਿੱਡ ਦੇ ਨਾਲ ਓਪਨ ਹੋਣੀ ਆ, ਵੀ ਥੋੜ੍ਹੀ ਸਪਿੱਡ ਬਣੀ ਹੋਣੀ ਚਾਹੀਦੀ ਆ। ਅਤੇ ਇਹਦੇ ਵਿੱਚ ਜਿਵੇਂ ਹੀ ਤੁਸੀਂ ਜਿਹੜੀ ਪੇਮੈਂਟ ਆਈ ਉਹ ਕਾਰਡ ਦੇ ਨਾਲ ਪੇਮੈਂਟ ਕਰਨੀ ਆ, ਵੀ ਸਰਕਾਰ ਦਾ ਇਹੀ ਕਹਿਣਾ ਵੀ ਜਿਹੜਾ ਹੀ ਹੱਥੀ ਕੈਸ਼ ਆ ਵੀ ਉਹਨੂੰ ਖਤਮ ਕੀਤਾ ਜਾਵੇ। ਜੇ ਤੁਸੀਂ ਛੋਟੀ ਤੋਂ ਛੋਟੀ ਕੋਈ ਚੀਜ਼ ਵੀ ਖਰੀਦਦੇ ਆ, ਜਿਵੇਂ ਪੀਜ਼ਾ ਜਾਂ ਫਿਰ ਬਰਗਰ ਜਾਂ ਫਿਰ ਤੁਸੀਂ ਵਾਲ ਕਟਾਉਣ ਲਈ ਵੀ ਜਾਂਦੇ ਆ, ਤਾਂ ਜਿਹੜੀ ਤੁਸੀਂ ਪੇਮੈਂਟ ਕਰਨੀ ਆ ਉਹ ਤੁਸੀਂ ਕਾਰਡ ਦੇ ਨਾਲ ਪੇਮੈਂਟ ਕਰਨੀ ਆ। ਅਤੇ ਜਿਹੜੇ ਹੁਣ ਤੁਸੀਂ ਜਿਵੇਂ ਦਸੰਬਰ ਦੇ ਵਿੱਚ ਕਾਰਡ ਮਾਰਿਆ, ਤਾਂ ਜਿਹੜਾ ਹੀ 10 ਵਾਰੀ ਜੇ ਤੁਸੀਂ ਦਸੰਬਰ ਦੇ ਵਿੱਚ ਕਾਰਡ ਮਾਰਿਆ, ਤਾਂ ਉਹਦੇ ਵਿੱਚ ਤੁਹਾਨੂੰ ਵੀ 10% ਵਾਪਸ ਆ ਜਾਣੇ। ਜੇ ਤੁਸੀਂ 500 ਯੂਰੋ ਥਾਈਂ ਵੀ ਕਾਰਡ ਮਾਰੇ ਆ, ਤਾਂ ਜਿਹੜੇ ਉਹਦੇ 'ਚ ਤੁਹਾਨੂੰ ਜੀ 50 ਯੂਰੋ ਵਾਪਸ ਆ ਜਾਣੇ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ 1500 ਦਾ ਹੀ ਜਿਵੇਂ ਟਾਰਗੇਟ ਪੂਰਾ ਕਰਨਾ। ਜੇ ਤੁਸੀਂ ਤੁਹਾਡੇ ਪੈਸੇ ਜਿਵੇਂ ਜਿਹੜੇ 1500 ਤੋਂ ਘੱਟ ਵੀ ਆ, ਤਾਂ ਤੁਹਾਨੂੰ ਜਿਹੜਾ 10% ਆ ਵੀ ਉਹ ਮਿਲ ਜਾਣਾ। ਵੀ ਜੇ 1400 ਆ ਜਾਂ 500 ਆ, ਤਾਂ ਉਹਦੇ ਵਿੱਚੋਂ ਜਿਹੜਾ ਤੁਹਾਨੂੰ 10% ਆ ਜੀ ਉਹ ਵਾਪਸ ਆ ਜਾਣਾ। ਪਰ ਇਹਦੇ ਵਿੱਚ ਜ਼ਿਆਦਾ ਮੈਟਰ ਕਰੂਗਾ ਇਹ ਵੀ ਤੁਹਾਡਾ ਕਿੰਨੀ ਵਾਰੀ ਵੱਜਿਆ ਹੋਣਾ ਚਾਹੀਦਾ, ਵੀ ਬੈਂਕੋਮਾਟ ਉਹਨਾਂ ਨੇ ਦੇਖਣਾ। ਅਤੇ ਜਿਵੇਂ ਹੀ ਆਪਣੇ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਹੋਇਆ ਵੀ ਜਿਵੇਂ ਹੀ ਸ਼ਾਇਦ 15 ਯੂਰੋ ਤੋਂ ਉੱਪਰ ਜਿਹੜਾ ਹੀ ਆਪਾਂ ਨੇ ਇੱਕ ਵਾਰੀ ਮਾਰਨਾ। ਅਤੇ ਉਹਦੇ ਵਿੱਚ ਵੀ ਤੁਸੀਂ ਕੋਈ ਵੀ ਚੀਜ਼, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਖਰੀਦ ਸਕਦੇ ਹਾਂ। ਆਏ ਨਹੀਂ ਹੈਗਾ ਵੀ ਕੋਈ ਇਹਦੇ 'ਚ ਪਾਬੰਦੀ ਲਗਾਈ ਹੋਈ ਆ ਵੀ ਜੇ ਤੁਸੀਂ ਮਹਿੰਗੀ ਤੋਂ ਮਹਿੰਗੀ ਚੀਜ਼ ਖਰੀਦਣੀ ਆ ਉਹ ਵੀ ਖਰੀਦ ਸਕਦੇ ਹਾਂ। ਅਤੇ ਇਹਦੇ 'ਚ ਉਹਨਾਂ ਨੇ ਤੁਹਾਡੀਆਂ ਹੀ ਜਿਵੇਂ ਦੇਖਣਾ ਵੀ ਕਿੰਨੀ ਵਾਰੀ ਤੁਸੀਂ ਵੀ ਬੈਂਕੋਮਾਟ ਵਰਤਦੇ ਆ ਜਾਂ ਕ੍ਰੈਡਿਟ ਕਾਰਡ ਵਰਤਦੇ ਆ, ਵੀ ਕਿੰਨੀ ਵਾਰੀ ਵਰਤਦੇ ਆ, ਉਹਨਾਂ ਨੇ ਮੇਨ ਚੀਜ਼ ਇਹੀ ਦੇਖਣੀ ਆ। ਅਤੇ ਇਹ ਜਿਵੇਂ ਹੀ 22 ਜੂਨ ਤੱਕ ਸ਼ਾਇਦ ਹੀ ਜੇ ਕੋਈ ਨਾ ਅਪਡੇਟ ਆਵੇ ਤਾਂ 22 ਜੂਨ ਤੱਕ ਵੀ ਜਿਹੜੇ ਇਹ ਹਜੇ ਹੈਗਾ ਹੀ ਅਨਵੇਲੇਬਲ, ਇੱਦਾਂ ਹੀ ਚੱਲਣਾ ਅਗਲੇ ਸਾਲ ਥਾਈ। ਬਾਕੀ ਜੇ ਤੁਸੀਂ ਇਹ ਐਪ 'ਤੇ ਜਾ ਕੇ ਰਜਿਸਟ੍ਰੇਸ਼ਨ ਕਰੋਗੇ ਤਾਂ ਹੀ ਇਹ ਜਿਹੜਾ ਤੁਹਾਡਾ ਬੋਨਸ ਆ ਜੀ ਇਹ ਐਕਟੀਵੇਟ ਹੋਣਾ। ਤਾਂ ਤੁਹਾਡੇ ਜਿਵੇਂ ਐਪ ਦੇ ਵਿੱਚ ਉਹਦੇ ਵਿੱਚ ਆ ਜੇ ਕਰਨਾ ਵੀ 1% ਤੁਸੀਂ 1 ਵਾਰੀ ਹੁਣ ਕਾਰਡ ਮਾਰਨਾ ਮਹੀਨੇ ਦੇ ਵਿੱਚ, ਤਾਂ ਉਹਦੇ ਬਾਅਦ ਜਿਹੜਾ ਤੁਹਾਡਾ ਐਕਟੀਵੇਟ ਹੋ ਜਾਣਾ ਜੀ ਇਹ ਬੋਨਸ। ਇਹ ਤੁਹਾਨੂੰ ਐਕਟੀਵੇਟ ਕਰਨਾ ਪੈਣਾ ਜੀ ਉਹ ਐਪ ਦੇ ਵਿੱਚ ਜਾ ਕੇ, ਇਹ ਕਿਤੇ ਜਾਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਇਹਨੂੰ ਤੁਸੀਂ ਆਪ ਖੁਦ ਅਪਲਾਈ ਕਰ ਸਕਦੇ ਹਾਂ।
ਬਾਕੀ ਇਹਦੇ ਵਿੱਚ ਕੋਈ ਹੋਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ, ਜਿਵੇਂ ਈਜ਼ੇ ਊਜ਼ੇ ਦੀ ਕੋਈ ਲੋੜ ਨਹੀਂ ਹੈਗੀ ਇਹਦੇ ਵਿੱਚ, ਇਹਨੂੰ ਤੁਸੀਂ ਅਪਲਾਈ ਕਰ ਸਕਦੇ ਹਾਂ ਬਿਨਾਂ, ਜਿਵੇਂ ਆਪਣਾ ਜਿਹੜਾ ਤੁਹਾਡੇ ਮੇਨ ਪੇਪਰਾਂ ਜਾਂ ਡਾਕੂਮੈਂਟ, ਤਾਂ ਤੁਹਾਨੂੰ ਇਹਦੇ 'ਚ ਜਿਹੜੀ ਇੱਕ ਮੇਨ ਚੀਜ਼ ਆ, ਜਿਵੇਂ ਤੁਸੀਂ ਐਪ ਜਦੋਂ ਡਾਊਨਲੋਡ ਕਰਨੀ ਹੈ ਤਾਂ ਉਹਦੇ ਵਿੱਚ ਰਜਿਸਟ੍ਰੇਸ਼ਨ ਕਰਨੀ ਹੈ, ਤਾਂ ਉਦੋਂ ਤੁਹਾਨੂੰ ਜਿਹੜੀ ਸਪਿੱਡ ਦੀ ਲੋੜ ਪੈਣੀ ਆ, ਵੀ ਸਪਿੱਡ ਤੁਹਾਡੇ ਪਾ ਹੋਣੀ ਚਾਹੀਦੀ ਆ, ਅਤੇ ਸਪਿੱਡ ਦੇ ਨਾਲ ਇਹਨੂੰ ਓਪਨ ਕਰਕੇ ਗਾਹਾਂ ਤੁਸੀਂ ਸਟੈਪ ਬਾਏ ਸਟੈਪ ਹੀ ਇਹਨੂੰ ਦਮਾਂਦੇ ਨੂੰ ਐਕਟੀਵੇਟ ਕਰ ਸਕਦੇ ਹਾਂ। ਅਤੇ ਆਪਾਂ ਕੋਸ਼ਿਸ਼ ਕਰਾਂਗੇ ਜਿਹੜੀ ਇਹਦੀ ਪ੍ਰੋਪਰ ਵੋਨਸ ਦੀ ਜਿਹੜੀ ਵੀਡੀਓ ਆਈ ਉਹ ਆਪਾਂ ਤੁਹਾਨੂੰ ਆਪਣੇ ਚੈਨਲ 'ਤੇ ਪਾਵਾਂਗੇ, ਵੀ ਕਿਵੇਂ ਤੁਸੀਂ ਸਟੈਪ ਬਾਏ ਸਟੈਪ ਜਿਹੜਾ ਹੀ ਇਹਨੂੰ ਅਪਲਾਈ ਕਰ ਸਕਦੇ ਹਾਂ ਬੋਨਸ ਕੈਸ਼ਬੈਕ ਨੂੰ। ਅਤੇ ਅੱਜ ਦੀ ਜਿਹੜੀ ਇਨਫੋਰਮੇਸ਼ਨ ਸੀਗੀ ਤਾਂ ਇਹੀ ਉਹ ਅੱਜ ਦੀ ਇੰਨੀ ਕੁ ਸੀਗੀ, ਅਤੇ ਫਿਰ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ ਦੇ ਲਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈੱਲ ਆਈਕਨ ਨੂੰ ਦਬਾ ਲਿਓ, ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਜੇ ਨਾ ਵਧੀਆ ਲੱਗੀ ਤਾਂ ਵੀਡੀਓ ਨੂੰ ਡਿਸਲਾਈਕ ਮਾਰ ਦਿਓ। ਅਤੇ ਇਹਦੇ 'ਚ ਕੋਈ ਉਹ ਨਹੀਂ ਹੈਗਾ ਵੀ ਇੱਕ ਪਤਾ ਲੱਗੇ ਸਾਨੂੰ ਵੀ ਜਿਹੜਾ ਹੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗ ਰਹੀ ਆ ਸਾਨੂੰ, ਜਾਂ ਫਿਰ ਆਪਣਾ ਮੈਸੇਜ ਕਰਕੇ ਜ਼ਰੂਰ ਦੱਸਿਓ ਜੇ ਕੋਈ ਕਮੀ ਲੱਗੀ, ਅਤੇ ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਜੇ ਨਾ ਵਧੀਆ ਲੱਗੀ ਤਾਂ ਡਿਸਲਾਈਕ ਮਾਰ ਦਿਓ। ਅਤੇ ਤੁਹਾਡੇ ਜਿਵੇਂ ਵੀਡੀਓ 'ਤੇ ਲਾਈਕ ਕਰਨ ਨਾਲ ਇੱਕ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਹੈ, ਅਤੇ ਹੋਰ ਇਹਦੇ ਨਾਲ ਕੋਈ ਨੁਕਸਾਨ ਜਾਂ ਫਾਇਦਾ ਨਹੀਂ ਹੈਗਾ, ਅਤੇ ਇੱਕ ਤਰ੍ਹਾਂ ਜਿਹੜਾ ਮਨੋਬਲ ਆ ਉਹੀ ਵੱਧਦਾ ਜਦੋਂ ਵੀਡੀਓ ਨੂੰ ਤੁਸੀਂ ਲਾਈਕ ਕਰਦੇ ਆ। ਅਤੇ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।